ਜੇ ਅਸੀਂ ਉਸ ਸ਼ਬਦ ਨੂੰ ਸਮਝ ਲਈਏ, ਜੇ ਅਸੀਂ ਉਸ ਸ਼ਬਦ ਦੀ ਵਿਚਾਰ ਨੂੰ ਆਪਣੇ ਹਿਰਦੇ 'ਚ ਵਸਾ ਲਈਏ, ਜਿਹਦੇ ਨਾਲ ਸਾਡੀਆਂ ਬਹੁਤ ਸਾਰੀਆਂ ਚਿੰਤਾਵਾਂ ਦਾ ਬੋਝ ਜਿਹੜਾ ਉਹ ਹਲਕਾ ਹੋ ਸਕਦਾ ਹੈ। ਜੀਵਨ ਵਿੱਚ ਬੜਾ ਸਕੂਨ ਆ ਸਕਦਾ ਹੈ, ਆਨੰਦ ਆ ਸਕਦਾ ਹੈ, ਜੇ ਅਸੀਂ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਉਹ ਸ਼ਬਦ ਦੀ ਵਿਚਾਰ ਨੂੰ ਆਪਣੇ ਮਨ ਵਿੱਚ ਧਾਰਨ ਕਰ ਲਈਏ। ਤੁਸੀਂ ਉਹ ਸ਼ਬਦ ਰੋਜ਼ ਸੁਣਦੇ ਹੋ ਰਹਿਰਾਸ ਸਾਹਿਬ ਜੀ ਦੇ ਅੰਦਰ। ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਤੁਸੀਂ ਉਹ ਸ਼ਬਦ ਪੜ੍ਹਦੇ ਵੀ ਹੋਵੋਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 10 ਦੇ ਉੱਤੇ ਉਹ ਸ਼ਬਦ ਸੁਭਾਏਮਾਨ ਹੈ। ਸੋ ਆਓ ਵਿਚਾਰਦੇ ਹਾਂ ਗੁਰੂ ਅਰਜਨ ਦੇਵ ਸਾਹਿਬ ਜੀ ਸਾਨੂੰ ਕੀ ਉਪਦੇਸ਼ ਕਰਦੇ ਹਨ ਔਰ ਕਿਵੇਂ ਉਹ ਸ਼ਬਦ ਦੀ ਵਿਚਾਰ ਸਾਨੂੰ ਚਿੰਤਾਵਾਂ ਤੋਂ ਮੁਕਤ ਕਰਵਾ ਸਕਦੀ ਹੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤ ਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੀ ਉਪਾਏ, ਤਾਂ ਕਾ ਰਿਜ਼ਕ ਆਗਹਿ ਕਰ ਧਰਿਆ। ਗੁਜਰੀ ਰਾਗ ਦਾ ਸ਼ਬਦ ਹੈ, ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ। ਮਹਾਰਾਜ ਫਰਮਾਉਂਦੇ ਨੇ, ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਮਨ ਨੂੰ ਸੰਬੋਧਨ ਕਰਦੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ। ਪਾਤਸ਼ਾਹ ਫਰਮਾਉਂਦੇ ਨੇ, ਹੇ ਮਨ ਕਾਹਤੋਂ ਚਿੰਤਾ 'ਚ ਡੁੱਬਿਆ ਹੋਇਆ। ਕਾਹੇ ਰੇ ਮਨ ਚਿਤਵਹਿ ਉਦਮ। ਹੁਣ ਇੱਥੇ ਜਿਹੜਾ ਉਦਮ ਦਾ ਭਾਵ ਹੈ ਨਾ, ਸਾਡੇ ਮਨ ਵਿੱਚ ਇੱਕ ਸਵਾਲ ਵੀ ਪੈਦਾ ਹੋਏਗਾ ਵੀ ਇੱਕ ਪਾਸੇ ਤੇ ਗੁਰੂ ਸਾਹਿਬ ਜੀ ਇਹ ਕਹਿੰਦੇ ਨੇ ਵੀ ਉਦਮ ਕਰਨਾ ਚਾਹੀਦਾ। ਉਦਮ ਕਰਿੰਦਿਆਂ ਜੀਓ ਤੂੰ ਕਮਾਵੰਦਿਆਂ ਸੁਖ ਪੁੰਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ। ਇੱਕ ਪਾਸੇ ਮਹਾਰਾਜ ਕਹਿੰਦੇ ਨੇ ਵੀ ਕਿਰਤ ਕਰੋ, ਇੱਕ ਪਾਸੇ ਕਹਿੰਦੇ ਨੇ ਉਦਮ ਕਰੋ, ਦੂਜੇ ਪਾਸੇ ਕਹਿੰਦੇ ਨੇ ਵੀ ਉਦਮ ਦੇ ਬਾਰੇ ਕਿਉਂ ਸੋਚਦਾ ਹੈ, ਉਦਮ ਦੇ ਬਾਰੇ ਕਿਉਂ ਦਿਨ ਰਾਤ ਸੋਚਦਾ ਰਹਿਣਾ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਬਚਨ ਕਿਉਂ ਕੀਤਾ। ਗੁਰਮੁਖ ਪਿਆਰਿਓ, ਇੱਥੇ ਜਿਹੜਾ ਉਦਮ ਦਾ ਭਾਵ ਹੈ ਨਾ, ਉਹ ਹੈ ਚਿੰਤਾ ਕਰਨੀ, ਫਿਕਰ ਕਰਨਾ, ਹਰ ਵੇਲੇ ਫਿਕਰ 'ਚ ਡੁੱਬੇ ਰਹਿਣਾ। ਕਿਉਂਕਿ ਉਦਮ ਬਾਰੇ ਸੋਚਣਾ ਇਹ ਇੱਕ ਚਿੰਤਾ ਕਰਨੀ ਹੈ। ਉਦਮ ਕਰਨਾ ਅਲੱਗ ਚੀਜ਼ ਹੈ। ਉਦਮ ਤੇ ਸਾਨੂੰ ਕਰਨਾ ਚਾਹੀਦਾ, ਮਿਹਨਤ ਤੇ ਕਰਨੀ ਪੈਣੀ ਹੈ, ਕਿਰਤ ਤੇ ਕਰਨੀ ਹੈ। ਪਰ ਜਿਹੜਾ ਇੱਥੇ ਉਦਮ ਦਾ ਭਾਵ ਹੈ, ਉਹ ਹੈ ਉਦਮ ਬਾਰੇ ਸੋਚਦੇ ਰਹਿਣਾ, ਚਿੰਤਾ ਕਰਦੇ ਰਹਿਣਾ, ਫਿਕਰ ਕਰਦੇ ਰਹਿਣਾ, ਭਵਿੱਖ ਦੀਆਂ ਚਿੰਤਾਵਾਂ 'ਚ ਡੁੱਬੇ ਰਹਿਣਾ। ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਉਹ ਪ੍ਰਮਾਤਮਾ ਹਰ ਚੀਜ਼ ਦਾ ਆਪ ਹੀ ਪ੍ਰਬੰਧ ਕਰਦਾ ਹੈ। ਕਿਹੜੀ ਚਿੰਤਾ ਦੇ ਵਿੱਚ ਤੂੰ ਡੁੱਬਿਆ ਹੋਇਆ। ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੂ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਇਹ ਮਹਾਰਾਜ ਜੀ ਦੀ ਜਿਹੜੀ ਪੰਕਤੀ ਹੈ ਨਾ, ਇਹ ਬੜੀ ਗਹਿਰੀ ਪੰਕਤੀ ਹੈ। ਮਹਾਰਾਜ ਇੱਥੇ ਨਾ ਕਹਿੰਦੇ ਨੇ ਸੈਲ ਪੱਥਰ। ਸੈਲ ਦਾ ਮਤਲਬ ਹੈ ਚਟਾਨਾ, ਪੱਥਰ ਦਾ ਭਾਵ ਤੁਸੀਂ ਸਮਝਦੇ ਹੋ ਵੀ ਪੱਥਰ। ਸੈਲ ਪੱਥਰ ਮੈਂ ਜੰਤੂ ਪਾਏ। ਪ੍ਰਮਾਤਮਾ ਨੇ ਨਾ ਚਟਾਨਾਂ ਦੇ ਵਿੱਚ, ਪੱਥਰਾਂ ਦੇ ਵਿੱਚ ਵੀ ਜੀਵ ਪੈਦਾ ਕੀਤੇ ਨੇ। ਤੇ ਹੁਣ ਉੱਥੇ ਉਹ ਕੋਈ ਹੱਟ ਨਹੀਂ ਚੱਲਦੀ, ਉੱਥੇ ਕੋਈ ਉਹਨਾਂ ਦਾ ਵਪਾਰ ਨਹੀਂ ਚੱਲਦਾ, ਉੱਥੇ ਉਹਨਾਂ ਦੀ ਕੋਈ ਦੁਕਾਨ ਨਹੀਂ ਚੱਲਦੀ, ਉੱਥੇ ਕੋਈ ਉਹ ਖੇਤੀ ਨਹੀਂ ਕਰਦੇ। ਪਾਤਸ਼ਾਹ ਫਰਮਾਉਂਦੇ ਨੇ ਉਹਨਾਂ ਦੀ ਰੋਜੀ ਦਾ ਪ੍ਰਬੰਧ ਵੀ ਵਾਹਿਗੁਰੂ ਨੇ ਆਪ ਹੀ ਕੀਤਾ ਹੋਇਆ। ਜਿਵੇਂ ਮਹਾਰਾਜ ਦੀ ਬਾਣੀ ਇਹ ਵੀ ਕਹਿੰਦੇ ਨੇ ਵੀ ਉੱਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ।
ਬਈ ਇਸ ਤਰ੍ਹਾਂ ਦੇ ਸਮੁੰਦਰਾਂ ਦੇ ਪਾਣੀਆਂ 'ਚ ਵੀ ਜੀਵ ਜੰਤੂ ਨੇ ਜਿਨ੍ਹਾਂ ਦੀ ਰੋਜੀ ਪ੍ਰਮਾਤਮਾ ਆਪ ਪਹੁੰਚਾਉਂਦਾ ਹੈ, ਔਰ ਜੀਵ ਦੇ ਆਉਣ ਤੋਂ ਪਹਿਲਾਂ ਹੀ ਉਹਦੀ ਰੋਜੀ ਜਿਹੜੀ ਆ ਵਾਹਿਗੁਰੂ ਉੱਥੇ ਪੈਦਾ ਕਰ ਦਿੰਦਾ ਹੈ। ਹੁਣ ਜੇ ਪੱਥਰਾਂ ਦੀ ਗੱਲ ਆ ਜਾਏ ਨਾ, ਵੀ ਪੱਥਰਾਂ 'ਚ ਵੀ ਜੀਵ ਹੁੰਦੇ ਨੇ, ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਜਿਹੜੀ ਬਖਸ਼ਿਸ਼ ਕੀਤੀ ਹੈ, ਜਿਹੜਾ ਫੁਰਮਾਨ ਕਰ ਰਹੇ ਨੇ ਨਾ, ਇਸ ਪੰਕਤੀ ਦੇ ਵਿੱਚ ਬੜੀ ਗਹਿਰਾਈ ਹੈ। ਜੇ ਤੁਸੀਂ ਇਸੇ ਪੰਕਤੀ ਦੇ ਵਿੱਚ ਹੀ ਗਹਿਰਾਈ ਚੁੱਤਰੋਗੇ ਨਾ, ਤੇ ਹੈਰਾਨ ਹੋ ਜਾਓਗੇ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਕਿੰਨੇ ਦੂਰ ਅੰਦੇਸ਼ੀ ਦੇ ਮਾਲਕ ਸਨ। ਉਹਨਾਂ ਨੇ ਕਮਾਲ ਦੀ ਉਦਾਹਰਨ ਦਿੱਤੀ ਵੀ ਬੰਦਿਆ ਤੂੰ ਫਿਕਰ ਨਾ ਕਰਿਆ ਕਰ, ਚਿੰਤਾ ਨਾ ਕਰਿਆ ਕਰ, ਕਿਸੇ ਚੀਜ਼ ਦੀ ਟੈਨਸ਼ਨ ਨਾ ਲਿਆ ਕਰ, ਉਹਨਾਂ ਜੀਵਾਂ ਵੱਲ ਵੀ ਧਿਆਨ ਮਾਰ। ਆਮ ਜੀਵ ਤੇ ਛੱਡ, ਪੰਛੀਆਂ ਦੀ ਗੱਲ ਛੱਡ ਦੇ, ਪਸ਼ੂਆਂ ਦੀ ਗੱਲ ਵੀ ਛੱਡ ਦੇ। ਉਹ ਜੀਵ ਜਿਹੜੇ ਸਮੁੰਦਰ ਦੀਆਂ ਗਹਿਰਾਈਆਂ 'ਚ ਥੱਲੇ ਪੱਥਰਾਂ ਦੇ ਵਿੱਚ ਰਹਿੰਦੇ ਨੇ, ਉਹ ਜੀਵ ਜਿਹੜੇ ਪਹਾੜਾਂ 'ਚ ਪੱਥਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਪ੍ਰਮਾਤਮਾ ਰੋਜੀ ਪਹੁੰਚਾਉਂਦਾ। ਹੁਣ ਇੱਥੇ ਇੱਕ ਸਵਾਲ ਪੈਦਾ ਹੋਏਗਾ ਵੀ ਉਹ ਕਿਹੜੇ ਜੀਵ ਨੇ ਜਿਨ੍ਹਾਂ ਦਾ ਗੁਰੂ ਅਰਜਨ ਦੇਵ ਸਾਹਿਬ ਜ਼ਿਕਰ ਕਰਦੇ ਨੇ। ਜੇ ਆਪਾਂ ਅੱਜ ਦੀ ਗੱਲ ਕਰੀਏ ਨਾ, ਤੇ ਉਹਦੇ ਉੱਤੇ ਜਿਹੜੀ ਖੋਜ ਹੋਈ ਹੈ ਬਾਇਓਲੋਜੀ ਦੇ ਅੰਦਰ, ਉਹਨਾਂ ਜੀਵਾਂ ਨੂੰ ਐਂਡੋਲਿਥਸ ਕਿਹਾ ਜਾਂਦਾ ਹੈ। ਸਾਇੰਸ ਨੇ ਉਹਨਾਂ ਨੂੰ ਨਾਮ ਦਿੱਤਾ ਐਂਡੋਲਿਥਸ। ਇਹ ਜੀ ਇੰਨੇ ਛੋਟੇ ਹੁੰਦੇ ਨੇ, ਇਹ ਪੱਥਰਾਂ ਦੇ ਵਿੱਚ ਵੀ ਹੁੰਦੇ ਨੇ, ਪੱਥਰਾਂ ਦੀਆਂ ਚਟਾਨਾਂ 'ਚ, ਪੱਥਰਾਂ 'ਚ, ਸਮੁੰਦਰ ਦੀ ਬਹੁਤ ਗਹਿਰਾਈ ਵਿੱਚ, ਜਿੱਥੋਂ ਤੱਕ ਬੰਦੇ ਦੀ ਪਹੁੰਚ ਵੀ ਨਹੀਂ ਹੋ ਸਕਦੀ, ਉੱਥੇ ਹੁੰਦੇ ਨੇ। ਇਹ ਕਹਿੰਦੇ ਇੰਨੇ ਬਰੀਕ ਹੁੰਦੇ ਨੇ, ਇਹਨਾਂ ਨੂੰ ਅਸੀਂ ਆਪਣੀ ਅੱਖ ਨਾਲ ਵੇਖ ਵੀ ਨਹੀਂ ਸਕਦੇ। ਇਹਨਾਂ ਨੂੰ ਖੁਰਦਬੀਨ ਨਾਲ ਵੇਖਿਆ ਜਾਂਦਾ, ਮਾਈਕਰੋਸਕੋਪ ਨਾਲ। ਸਿਰ ਨਹੀਂ ਝੁਕ ਜਾਂਦਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਅੱਗੇ ਵੀ ਜਿਹੜੇ ਜੀਵ ਅੱਜ ਮਾਈਕਰੋਸਕੋਪ ਨਾਲ ਵੇਖੇ ਜਾਂਦੇ ਨੇ, ਖੁਰਦਬੀਨ ਨਾਲ ਵੇਖੇ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਖੁੱਲੀ ਅੱਖ ਨਾਲ ਵੇਖ ਵੀ ਨਹੀਂ ਸਕਦੇ, ਏਡੇ ਛੋਟੇ ਜੀਵ ਨੇ। ਉਹਨਾਂ ਦਾ ਜ਼ਿਕਰ ਮਹਾਰਾਜ ਜੀ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਉਹਨਾਂ ਸਮਿਆਂ 'ਚ ਕਰ ਦਿੱਤਾ ਜਦੋਂ ਮਾਈਕਰੋਸਕੋਪ, ਖੁਰਦਬੀਨ ਵਰਗੀਆਂ ਚੀਜ਼ਾਂ ਦੀ ਖੋਜ ਵੀ ਨਹੀਂ ਹੋਈ ਸੀ। ਮਹਾਰਾਜ ਜੀ ਨੇ ਆਪਣੀ ਬ੍ਰਹਮ ਦ੍ਰਿਸ਼ਟੀ ਦੇ ਨਾਲ, ਆਪਣੀ ਆਤਮਿਕ ਦ੍ਰਿਸ਼ਟੀ ਦੇ ਨਾਲ ਵੇਖਿਆ ਉਹਨਾਂ ਜੀਵਾਂ ਨੂੰ, ਤੇ ਜਿਨ੍ਹਾਂ ਦਾ ਜ਼ਿਕਰ ਮਹਾਰਾਜ ਆਪਣੀ ਬਾਣੀ ਵਿੱਚ ਕਰਦੇ ਨੇ। ਤੁਸੀਂ ਨਾ ਹੈਰਾਨ ਹੋ ਜਾਓਗੇ ਇਹਨਾਂ ਜੀਵਾਂ ਬਾਰੇ ਸੁਣ ਕੇ, ਕਿਉਂਕਿ ਅਸੀਂ ਨਾ ਕਈ ਵਾਰੀ ਇਹ ਸੋਚਦੇ ਹਾਂ ਬਈ ਜਿਹੜੀ ਸਾਨੂੰ ਦੁਨੀਆ ਇਹਨਾਂ ਅੱਖਾਂ ਨਾਲ ਨਜ਼ਰ ਆਉਂਦੀ ਹੈ ਨਾ, ਬਸ ਇੱਥੋਂ ਤੱਕ ਹੀ ਸੀਮਤ ਹੈ, ਜਾਂ ਜਿੰਨਾ ਕੁ ਅਸੀਂ ਜਾਣਦੇ ਹਾਂ ਉੱਥੋਂ ਤੱਕ ਹੀ ਦੁਨੀਆ। ਪਰ ਇਹ ਸਾਡਾ ਵਹਿਮ ਹੁੰਦਾ ਹੈ। ਸਾਡੇ ਆਲੇ ਦੁਆਲੇ ਬਹੁਤ ਕੁਝ ਇਸ ਤਰ੍ਹਾਂ ਦਾ ਵੀ ਹੁੰਦਾ ਜਿਹੜਾ ਸਾਨੂੰ ਆਪਣੀਆਂ ਅੱਖਾਂ ਨਾਲ ਨਜ਼ਰ ਵੀ ਨਹੀਂ ਆਉਂਦਾ। ਇਸ ਤਰ੍ਹਾਂ ਦੇ ਜੀਵ ਵੀ ਹੁੰਦੇ ਨੇ ਜਿਹੜੇ ਸਾਨੂੰ ਆਪਣੀਆਂ ਇਹਨਾਂ ਅੱਖਾਂ ਨਾਲ ਨਜ਼ਰ ਵੀ ਨਹੀਂ ਆਉਂਦੇ, ਤੇ ਜਿਹਨੂੰ ਐਂਡੋਲਿਥਸ ਕਿਹਾ ਜਾਂਦਾ ਹੈ। ਕਹਿੰਦੇ ਇਹ ਇੰਨੇ ਛੋਟੇ ਜੀਵ ਨੇ, ਇਹ ਮੰਨ ਲਓ ਪੱਥਰਾਂ ਦੇ ਅੰਦਰ ਤੱਕ, ਬਹੁਤ ਗਹਿਰਾਈ ਤੱਕ ਰਹਿੰਦੇ ਨੇ, ਪੱਥਰਾਂ ਦੇ ਵਿੱਚ। ਜਦੋਂ ਉਹਨਾਂ ਨੂੰ ਪੱਥਰਾਂ ਨੂੰ ਤੋੜ ਕੇ ਵੇਖਿਆ ਜਾਂਦਾ ਨਾ, ਤੇ ਪੱਥਰਾਂ ਦੇ ਰੰਗ ਤੋਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਇਹਨਾਂ ਜੀਵਾਂ ਦੀ ਇੱਕ ਆਪਣੀ ਹੋਈ ਦੁਨੀਆ। ਇਹ ਬਿਨਾਂ ਸੂਰਜ ਦੀ ਧੁੱਪ ਤੋਂ ਵੀ ਰਹਿ ਸਕਦੇ ਨੇ, ਬਿਨਾਂ ਆਕਸੀਜਨ ਤੋਂ ਰਹਿ ਸਕਦੇ ਨੇ, ਔਰ ਇਹਨਾਂ ਦੀ ਉਮਰ ਬੜੀ ਲੰਮੀ ਹੈ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਹਨਾਂ ਦੀ ਕਿੰਨੀ ਕੁ ਉਮਰ ਹੈ। ਜਾਪਾਨ ਦੀ ਇੱਕ ਏਜੰਸੀ ਨੇ ਇਹਨਾਂ ਤੇ ਖੋਜ ਕੀਤੀ, ਜਿਹੜੇ ਉਹ ਬਹੁਤ ਸਮੁੰਦਰ, ਪ੍ਰਸ਼ਾਂਤ ਮਹਾਸਾਗਰ ਦੇ ਵਿੱਚੋਂ ਇਹ ਜੀਵ ਮਿਲੇ ਪੱਥਰਾਂ ਦੇ ਵਿੱਚ। 10 ਕਰੋੜ ਸਾਲ ਤੱਕ ਦੀ ਇਹਨਾਂ ਦੀ ਉਮਰ ਹੁੰਦੀ ਹੈ, ਇਹਨਾਂ ਛੋਟੇ ਛੋਟੇ ਸੂਖਸ਼ਮ ਜੀਵਾਂ ਦੀ। 10 ਕਰੋੜ ਸਾਲ ਤੱਕ। ਇਹ ਗੱਲ ਪ੍ਰੂਵ ਹੈ। ਇਹ ਜਾਪਾਨ ਦੀ ਏਜੰਸੀ ਨੇ, ਆ ਬਹੁਤ ਸਾਰੇ ਹੋਰ ਦੇਸ਼ਾਂ ਨੇ ਜਿਹੜੀ ਇਹਦੇ ਉੱਤੇ ਖੋਜ ਕੀਤੀ ਸਾਇੰਸ ਵੱਲੋਂ ਜਾਂ ਬਾਇਓਲੋਜੀ ਵੱਲੋਂ, ਵੀ ਇਹਨਾਂ ਦੀ ਉਮਰ ਵੀ ਕਰੋੜਾਂ ਸਾਲ ਦੇ ਵਿੱਚ ਹੈ। ਕਿਉਂਕਿ ਇਹਨਾਂ ਦੀ ਜਿਹੜੀ ਜੀਵਨ ਕਿਰਿਆ ਨਾ, ਉਹ ਬਹੁਤ ਸਲੋ ਚੱਲਦੀ ਹੈ। ਮਤਲਬ ਇਹ ਬਿਨਾਂ ਆਕਸੀਜਨ ਤੋਂ ਰਹਿ ਸਕਦੇ ਨੇ, ਧੁੱਪ ਤੋਂ ਰਹਿ ਸਕਦੇ ਨੇ। ਫਿਰ ਜਿਹੜਾ ਇਹਨਾਂ ਦਾ ਭੋਜਨ ਹੈ, ਹੁਣ ਗੁਰੂ ਅਰਜਨ ਦੇਵ ਸਾਹਿਬ ਭੋਜਨ ਦੀ ਗੱਲ ਕਰਦੇ ਨੇ ਨਾ, ਵੀ ਜਿਹੜੇ ਪੱਥਰਾਂ ਦੇ ਵਿੱਚ ਵਾਹਿਗੁਰੂ ਨੇ ਜੀਵ ਪੈਦਾ ਕੀਤੇ, ਉਹਨਾਂ ਦਾ ਭੋਜਨ ਕਿਹੜਾ? ਇਹ ਜਿਹੜੇ ਪੱਥਰਾਂ ਦੇ ਵਿੱਚ ਮਿਨਰਲਸ ਹੁੰਦੇ ਨੇ ਨਾ, ਜਿਵੇਂ ਲੋਹਾ ਹੋ ਗਿਆ, ਗੰਧਕ ਹੋ ਗਈ, ਪੋਟਾਸ਼ੀਅਮ, ਮਤਲਬ ਕੈਮੀਕਲ ਐਨਰਜੀ ਜਿਹੜੀ ਆ, ਉਹਦੇ ਤੋਂ ਆਪਣਾ ਭੋਜਨ ਲੈਂਦੇ ਨੇ ਇਹ ਜਿਹੜੇ ਛੋਟੇ ਛੋਟੇ ਜੀਵ ਨੇ, ਤੇ ਉਹਦੇ ਨਾਲ ਇਹ ਜੀਵਨ ਜਿਉਂਦੇ ਨੇ। ਔਰ ਇਹਨਾਂ ਦੀ ਜੀਵਨ ਕਿਰਿਆ ਇੰਨੀ ਸਲੋ ਹੁੰਦੀ ਹੈ, ਮਤਲਬ ਇਹ ਸਲੀਪ ਦੇ ਅੰਦਰ ਚਲੇ ਜਾਂਦੇ ਨੇ, ਔਰ ਇਹ ਕਰੋੜਾਂ ਕਰੋੜਾਂ ਸਾਲ ਤੱਕ ਜਿਉਂਦੇ ਰਹਿੰਦੇ ਨੇ। ਮਤਲਬ 10 ਕਰੋੜ ਸਾਲ ਤੋਂ ਉੱਪਰ ਤੱਕ ਦੀ
ਉਮਰ ਦੇ ਇਹ ਛੋਟੇ ਛੋਟੇ ਸੂਖਸ਼ਮ ਜੀਵ ਜਿਹੜੇ ਨੇ ਉਹ ਅੱਜ ਤੱਕ ਮਿਲ ਚੁੱਕੇ ਨੇ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਫਰਮਾਉਂਦੇ ਨੇ, ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਬੰਦਿਆ ਕਾਹਦਾ ਫਿਕਰ ਕਰਦਾ ਹੈ, ਕਾਹਦੀ ਚਿੰਤਾ ਕਰਦਾ ਹੈ, ਤੂੰ ਤੇ ਕਿੰਨੇ ਕੁ ਸਾਲ ਰਹਿਣਾ ਧਰਤੀ ਤੇ? 80 90 100 ਸਾਲ ਰਹਿ ਲੇਗਾ। ਇਸ ਚੀਜ਼ ਦਾ ਹੀ ਤੈਨੂੰ ਫਿਕਰ ਪਿਆ ਹੋਇਆ ਵੀ ਮੇਰੇ ਪਰਿਵਾਰ ਦਾ ਕੀ ਬਣੇਗਾ, ਭਵਿੱਖ 'ਚ ਕੀ ਹੋਏਗਾ, ਕਿਵੇਂ ਗੁਜ਼ਾਰਾ ਹੋਏਗਾ। ਉਹਨਾਂ ਜੀਵਾਂ ਵੱਲ ਵੀ ਧਿਆਨ ਮਾਰ ਜਿਨ੍ਹਾਂ ਦੀ ਉਮਰ 10-10 ਕਰੋੜ ਸਾਲ ਹੈ, ਜਿਹੜੇ ਪੱਥਰਾਂ 'ਚ ਰਹਿੰਦੇ ਨੇ, ਜਿਹੜੇ ਪੱਥਰਾਂ ਦੀਆਂ ਜਿਹੜੀਆਂ ਵਿੱਥਾਂ ਹੁੰਦੀਆਂ ਨੇ ਨਾ, ਉਹਦੇ ਅੰਦਰ ਜਿਹੜੀ ਪਾਣੀ ਦੀ ਨਮੀ ਹੁੰਦੀ ਆ, ਨਮੀ, ਸਿੱਧਾ ਪਾਣੀ ਵੀ ਉਹਨਾਂ ਨੂੰ ਨਹੀਂ ਮਿਲਦਾ, ਉਹ ਨਮੀ ਤੋਂ ਹੀ ਪਾਣੀ ਲੈ ਕੇ ਗੁਜ਼ਾਰਾ ਕਰ ਲੈਂਦੇ ਨੇ। ਤੇ ਉਹਦੇ 'ਚ ਰਹਿੰਦਿਆਂ ਹੋਇਆਂ ਉਹਦੇ ਮਿਨਰਲਸ ਤੋਂ ਹੀ ਉਹ ਆਪਣਾ ਭੋਜਨ ਲੈਂਦੇ ਨੇ ਔਰ ਇੰਨੇ ਸਾਲ ਉਹ ਜਿਉਂਦੇ ਨੇ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਫਰਮਾਉਂਦੇ ਨੇ, ਉਹਨਾਂ ਵੱਲ ਧਿਆਨ ਮਾਰ ਲੈ, ਸ਼ਾਇਦ ਤੇਰੀ ਚਿੰਤਾ ਦਾ ਬੋਝ ਘਟ ਜਾਏ, ਸ਼ਾਇਦ ਤੇਰਾ ਫਿਕਰ ਦੀਆਂ ਜਿਹੜੀਆਂ ਤੂੰ ਪੰਡਾਂ ਲੈ ਕੇ ਘੁੰਮਦਾ ਇਹ ਹਲਕੀਆਂ ਹੋ ਜਾਣ। ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਫਿਰ ਤੇ ਸਵਾਲ ਪੈਦਾ ਹੁੰਦਾ ਹੈ, ਜਿਹੜੇ ਜੀਵਾਂ ਦੀ ਇੰਨੀ ਉਮਰ ਹੈ, ਜਿਹੜੇ ਇੰਨੇ ਬਰੀਕ ਨੇ, ਤੇ ਉਹਨਾਂ ਨੂੰ ਭੋਜਨ ਕੌਣ ਪਹੁੰਚਾਉਂਦਾ ਹੈ? ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ ਵੀ ਉਸ ਵਾਹਿਗੁਰੂ ਨੇ ਆਪ ਹੀ ਕੀਤਾ ਹੋਇਆ, ਆਪ ਹੀ ਕੀਤਾ ਹੋਇਆ। ਜਿਹੜੀ ਯੂਨੀਵਰਸਲ ਇੰਟੈਲੀਜੈਂਸੀ ਹੈ ਨਾ, ਉਹਦੇ ਅਨੁਸਾਰ ਹਰ ਜੀਵ ਨੂੰ ਉਹਦਾ ਭੋਜਨ ਮਿਲ ਰਿਹਾ, ਚਾਹੇ ਉਹ ਸਮੁੰਦਰ ਦੀ ਗਹਿਰਾਈ 'ਚ ਰਹਿੰਦਾ, ਚਾਹੇ ਜ਼ਮੀਨ ਤੇ ਰਹਿੰਦਾ, ਚਾਹੇ ਪੱਥਰਾਂ 'ਚ ਰਹਿੰਦਾ। ਕਈ ਵਾਰੀ ਸਾਨੂੰ ਤੇ ਲੱਗਦਾ ਹੁੰਦਾ ਵੀ ਆਹ ਚੀਜ਼ ਜਿਹੜੀ ਹੈ ਇਹ ਨਿਰਜੀਵ ਹੈ, ਇੱਕ ਪੱਥਰ ਜਿਹੜਾ ਨਿਰਜੀਵ ਹੈ, ਇਹਦੇ 'ਚ ਜੀਵਨ ਨਹੀਂ ਹੋ ਸਕਦਾ। ਪਰ ਇੱਕ ਪੱਥਰ ਦੇ ਅੰਦਰ ਵੀ ਜੀਵਨ ਧੜਕ ਰਿਹਾ ਹੁੰਦਾ, ਜਿਹੜਾ ਸਾਨੂੰ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਪ੍ਰਮਾਤਮਾ ਨੇ ਪੱਥਰਾਂ 'ਚ ਵੀ ਜੀਵਨ ਪੈਦਾ ਕੀਤਾ ਹੈ, ਕੱਲਾ ਜੀਵਨ ਹੀ ਨਹੀਂ ਪੈਦਾ ਕੀਤਾ। ਪੱਥਰਾਂ ਵਾਲੇ ਜੀਵ ਕਰੋੜਾਂ ਸਾਲ ਦਾ ਜੀਵਨ ਜਿਉਂਦੇ ਨੇ ਤੇ ਵਾਹਿਗੁਰੂ ਉਹਨਾਂ ਦੀ ਰੋਜੀ ਦਾ ਪ੍ਰਬੰਧ ਵੀ ਕਰਦਾ ਹੈ। ਸੋ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਹੈ। ਆਪਣਾ ਫਿਕਰ, ਆਪਣੀਆਂ ਚਿੰਤਾਵਾਂ ਘਟਾਉਣੀਆਂ ਚਾਹੀਦੀਆਂ ਨੇ। ਕਿਉਂਕਿ ਅਸੀਂ ਜ਼ਿਆਦਾ ਚਿੰਤਾ ਇਸ ਕਰਕੇ ਕਰਦੇ ਹਾਂ, ਫਿਕਰ ਇਸ ਕਰਕੇ ਕਰਦੇ ਹਾਂ, ਟੈਨਸ਼ਨ 'ਚ ਇਸ ਕਰਕੇ ਡੁੱਬ ਜਾਂਦੇ ਹਾਂ ਕਿਉਂਕਿ ਸਾਡੇ ਅੰਦਰ ਨਾ ਕਰਤੇ ਦਾ ਭਾਵ ਹਮੇਸ਼ਾ ਬਣਿਆ ਰਹਿੰਦਾ ਵੀ ਮੈਂ ਕਰਦਾ, ਮੇਰੇ ਕਰਕੇ ਹੁੰਦਾ ਹੈ, ਮੈਂ ਕਰਾਂਗਾ, ਮੇਰੇ ਕਰਕੇ ਹੋਏਗਾ। ਇੱਕ ਬੜੀ ਪਿਆਰੀ ਨਾ ਛੋਟੀ ਜਿਹੀ ਦਾਸਤਾਨ ਹੈ, ਉਹਦੇ 'ਚੋਂ ਸਾਨੂੰ ਬੜਾ ਕੁਝ ਸਿੱਖਣ ਵਾਸਤੇ ਮਿਲੇਗਾ। ਕਹਿੰਦੇ ਇੱਕ ਵਾਰੀ ਨਾ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬੇੜਾ ਸਮੁੰਦਰ ਦੇ ਵਿੱਚ ਜਾ ਰਿਹਾ ਸੀ। ਉਹਨੇ ਇੱਕ ਜਗ੍ਹਾ ਤੋਂ ਸਮੁੰਦਰ 'ਚ ਬੇੜੇ ਨੇ ਦੂਜੀ ਜਗ੍ਹਾ ਤੇ ਜਾਣਾ ਸੀ। ਜਦੋਂ ਬੇੜਾ ਤੁਰਨ ਲੱਗਾ ਉਹਦੇ 'ਚ ਬਹੁਤ ਸਾਰੀ ਦੁਨੀਆ ਸੀ, ਬਹੁਤ ਸਾਰੇ ਲੋਕ ਸਨ। ਤੇ ਜਿਹੜਾ ਮਲਾਹ ਸੀ ਉਹਨੇ ਸਾਰੇ ਲੋਕਾਂ ਨੂੰ ਪਹਿਲਾਂ ਗੱਲ ਕਹੀ, ਕਹਿਣ ਲੱਗਾ ਵੀ ਹੁਣ ਬੇੜਾ ਤੁਰਨ ਲੱਗਾ, ਮੈਨੂੰ ਨਾ ਬੜੇ ਸਾਲਾਂ ਦਾ ਤਜਰਬਾ ਹੈ, ਤੇ ਜਿਹੜੇ ਪਾਣੀ ਵਿੱਚੋਂ ਅਸੀਂ ਲੰਘ ਕੇ ਜਾਣਾ ਹੈ, ਜਿੱਥੇ ਅਸੀਂ ਯਾਤਰਾ ਕਰਨੀ ਹੈ, ਇੱਥੇ ਪਾਣੀ ਦੀਆਂ ਲਹਿਰਾਂ, ਸਮੁੰਦਰ ਦੀਆਂ ਲਹਿਰਾਂ ਬੜੀਆਂ ਉੱਚੀਆਂ ਉੱਠਦੀਆਂ ਨੇ, ਕਈ ਵਾਰੀ ਤੂਫਾਨ ਵੀ ਆ ਜਾਂਦਾ, ਬੇੜਾ ਡੋਲਣ ਲੱਗ ਪੈਂਦਾ। ਘਬਰਾਇਓ ਨਾ, ਡਰਿਓ ਨਾ, ਮੈਨੂੰ ਬੜਾ ਤਜਰਬਾ ਹੈ ਕਿਉਂਕਿ ਮੈਂ ਦਿਨ ਰਾਤ ਹੀ ਇਹਨਾਂ ਸਮੁੰਦਰਾਂ ਦੀਆਂ ਲਹਿਰਾਂ ਦੇ ਵਿੱਚ ਰਹਿਣਾ, ਮੇਰਾ ਰੋਜ਼ ਵਾਹ ਪੈਂਦਾ ਰਹਿੰਦਾ ਸਮੁੰਦਰ ਨਾਲ, ਮੈਂ ਤੁਹਾਨੂੰ ਕਿਨਾਰੇ ਲਾ ਦਿਆਂਗਾ, ਫਿਕਰ ਨਾ ਕਰਿਓ, ਮੇਰੇ ਤੇ ਵਿਸ਼ਵਾਸ ਰੱਖਿਓ। ਲੋਕ ਕਹਿਣ ਲੱਗੇ ਜੀ ਠੀਕ ਹੈ, ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ। ਬੇੜਾ ਤੁਰਿਆ, ਜਦੋਂ ਵਿਚਾਲੇ ਗਿਆ ਨਾ ਤੂਫਾਨ ਆ ਗਿਆ, ਉੱਚੀਆਂ ਕਈ ਮੀਟਰ ਉੱਚੀਆਂ ਲਹਿਰਾਂ ਉੱਠਣ ਲੱਗ ਪਈਆਂ, ਬੇੜਾ ਡੋਲਣ ਲੱਗ ਪਿਆ। ਬਸ ਇੰਜ ਲੱਗਣ ਲੱਗਾ ਵੀ ਬੇੜਾ ਹੁਣੇ ਡੁੱਬਾ ਕਿ ਹੁਣੇ ਡੁੱਬਾ। ਲੋਕ ਰੋਣ ਲੱਗ ਪਏ ਉੱਚੀ, ਘਬਰਾਉਣ ਲੱਗ ਪਏ, ਪਰ ਡਰੇ ਹੋਏ ਇੱਕ ਜਗ੍ਹਾ ਤੇ ਬੈਠੇ ਰਹੇ ਕਿਉਂਕਿ ਮਲਾਹ ਨੇ ਪਹਿਲਾਂ ਹੀ ਕਿਹਾ ਸੀ ਵੀ ਜੇ ਜ਼ਿਆਦਾ ਭੱਜ ਦੌੜ ਕਰੋਗੇ ਡਰ ਕੇ ਤੇ ਫਿਰ ਬੇੜਾ ਹੋਰ ਛੇਤੀ ਡੁੱਬੇਗਾ, ਫਿਰ ਤੇ ਬਚਣ ਦਾ ਕੋਈ ਚਾਂਸ ਹੀ ਨਹੀਂ ਰਹਿਣਾ। ਹੁਣ ਇਹ ਡਰੇ ਹੋਏ ਲੋਕ ਬੈਠੇ ਨੇ ਔਰ ਇੱਕ ਜਗ੍ਹਾ ਤੇ ਕੰਬ ਰਹੇ ਨੇ, ਬੈਠੇ ਰੋ ਰਹੇ ਨੇ ਬਈ ਅਸੀਂ ਨਹੀਂ ਬਚ ਪਾਵਾਂਗੇ, ਬੇੜਾ ਡੁੱਬ ਜਾਣਾ ਕਿਉਂਕਿ ਲਹਿਰਾਂ ਬੜੀਆਂ ਉੱਚੀਆਂ ਨੇ। ਔਰ ਬੇੜੇ ਵਿੱਚ ਨੇ ਇੱਕ ਛੋਟਾ ਜਿਹਾ ਬੱਚਾ ਹੈ, ਉਹ ਬਿਲਕੁਲ ਸ਼ਾਂਤ ਬੈਠਾ ਹੈ, ਉਹ ਮਸਤ ਹੈ, ਉਹ ਆਪਣੀ ਖੇਡ ਹੀ ਖੇਡ ਰਿਹਾ, ਉਹ ਲਹਿਰਾਂ ਵੀ ਵੇਖ ਰਿਹਾ, ਡੋਲਦੇ ਹੋਏ ਬੇੜੇ ਨੂੰ ਵੀ ਵੇਖ ਰਿਹਾ, ਪਰ ਉਹਨੂੰ ਡਰ ਨਹੀਂ ਲੱਗ ਰਿਹਾ, ਉਹ ਬਿਲਕੁਲ ਸ਼ਾਂਤ ਹੈ, ਸਗੋਂ ਇਹਨਾਂ ਲੋਕਾਂ ਵੱਲ ਵੇਖ ਕੇ ਹੱਸਦਾ ਹੈ।
ਉਹ ਲੋਕ ਵੀ ਬੜੇ ਹੈਰਾਨ ਹੋਏ ਵੀ ਬੱਚੇ ਦੇ ਅੰਦਰ ਡਰ ਨਾਮ ਦੀ ਕੋਈ ਚੀਜ਼ ਹੀ ਨਹੀਂ। ਬੇੜਾ ਕਿਨਾਰੇ ਲੱਗਾ, ਜਦੋਂ ਕਿਨਾਰੇ ਜਾ ਕੇ ਉਤਰੇ ਉਹ ਸਾਰੇ ਲੋਕ ਰੱਬ ਦਾ ਸ਼ੁਕਰ ਕਰਨ ਲੱਗੇ ਵੀ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਅਸੀਂ ਸਹੀ ਸਲਾਮਤ ਪਹੁੰਚ ਗਏ ਹਾਂ ਕਿਨਾਰੇ ਤੇ ਸਾਰੇ ਲੋਕਾਂ ਨੇ ਨਾ ਉਸ ਬੱਚੇ ਨੂੰ ਘੇਰ ਲਿਆ ਤੇ ਬਿਠਾ ਕੇ ਪੁੱਛਿਆ, ਕਹਿਣ ਲੱਗੇ ਸਾਰੇ ਲੋਕ ਡਰੇ ਹੋਏ ਸਨ, ਤੂੰ ਕਿਉਂ ਨਹੀਂ ਡਰਿਆ? ਤੈਨੂੰ ਡਰ ਨਹੀਂ ਲੱਗਾ ਸਮੁੰਦਰ ਦੀਆਂ ਲਹਿਰਾਂ ਤੋਂ? ਤੈਨੂੰ ਡਰ ਨਹੀਂ ਲੱਗਾ ਤੂਫਾਨ ਵੇਖ ਕੇ? ਤੈਨੂੰ ਡਰ ਨਹੀਂ ਲੱਗਾ ਜਦੋਂ ਬੇੜਾ ਬਿਲਕੁਲ ਡੋਲ ਰਿਹਾ ਸੀ, ਡੁੱਬਣ ਦੇ ਕਿਨਾਰੇ ਤੇ ਸੀ? ਤੂੰ ਕਿਉਂ ਨਹੀਂ ਡਰਿਆ? ਸਾਨੂੰ ਦੱਸ, ਕਿਉਂਕਿ ਤੂੰ ਤੇ ਬੜਾ ਖੁਸ਼ ਸੀ, ਤੂੰ ਤੇ ਬੜੇ ਆਨੰਦ ਵਿੱਚ ਸੀ। ਬੱਚਾ ਕਹਿਣ ਲੱਗਾ ਵੀ ਮੈਂ ਇਸ ਕਰਕੇ ਨਹੀਂ ਡਰਿਆ ਕਿਉਂਕਿ ਤੁਸੀਂ ਇਸ ਕਰਕੇ ਡਰੇ, ਤੁਹਾਨੂੰ ਇਹ ਸੀ ਬੇੜਾ ਡੁੱਬ ਜਾਣਾ। ਤੁਹਾਨੂੰ ਮਲਾਹ ਤੇ ਵਿਸ਼ਵਾਸ ਹੀ ਨਹੀਂ ਸੀ, ਤੁਹਾਨੂੰ ਮਲਾਹ ਦੀਆਂ ਗੱਲਾਂ ਤੇ ਭਰੋਸਾ ਹੀ ਨਹੀਂ ਸੀ, ਤੁਹਾਨੂੰ ਮਲਾਹ ਦੇ ਜਿਹੜੇ ਕਹੇ ਬੋਲ ਸਨ ਉਹਨਾਂ ਤੇ ਯਕੀਨ ਹੀ ਨਹੀਂ ਸੀ। ਮੈਨੂੰ ਬੜਾ ਯਕੀਨ ਸੀ ਮਲਾਹ ਦੇ ਉੱਤੇ, ਮੈਨੂੰ ਬੜਾ ਭਰੋਸਾ ਸੀ ਮਲਾਹ ਦੇ ਉੱਤੇ ਵੀ ਮੈਨੂੰ ਇਹ ਪਾਰ ਜ਼ਰੂਰ ਲਾਏਗਾ। ਤੇ ਉਹਨਾਂ ਲੋਕਾਂ ਪੁੱਛਿਆ ਵੀ ਤੈਨੂੰ ਕਿਉਂ ਭਰੋਸਾ ਸੀ? ਬੱਚਾ ਕਹਿਣ ਲੱਗਾ ਜਿਹੜਾ ਮਲਾਹ ਹੈ ਨਾ ਉਹ ਮੇਰਾ ਪਿਤਾ ਹੈ, ਜਿਹੜਾ ਮਲਾਹ ਹੈ ਨਾ ਉਹ ਮੇਰਾ ਪਿਓ ਹੈ, ਔਰ ਮੈਨੂੰ ਆਪਣੇ ਪਿਓ ਤੇ ਬੜਾ ਭਰੋਸਾ ਹੈ। ਮੈਂ ਬੜੀ ਵਾਰ ਇਸ ਬੇੜੇ 'ਚ ਯਾਤਰਾ ਕੀਤੀ ਹੈ, ਮੈਨੂੰ ਆਪਣੇ ਮਲਾਹ ਦੇ ਪਿਤਾ ਦੇ ਤਜਰਬੇ ਤੇ ਭਰੋਸਾ ਹੈ, ਉਹਦੇ ਬੋਲਾਂ ਤੇ ਭਰੋਸਾ ਹੈ। ਇਸ ਕਰਕੇ ਮੇਰੇ ਅੰਦਰ ਇਹ ਯਕੀਨ ਸੀ ਕਿ ਮੇਰਾ ਪਿਓ ਜਿਹੜਾ ਉਹ ਇਸ ਬੇੜੇ ਨੂੰ ਡੁੱਬਣ ਨਹੀਂ ਦੇਗਾ, ਜੇ ਉਹਨੇ ਕਿਹਾ ਹੈ ਤੇ ਜ਼ਰੂਰ ਕਿਨਾਰੇ ਲਾਏਗਾ। ਇਸ ਕਰਕੇ ਮੈਨੂੰ ਕੋਈ ਵੀ ਫਿਕਰ ਨਹੀਂ ਸੀ। ਔਰ ਸਾਡੀ ਜ਼ਿੰਦਗੀ ਦਾ ਜਿਹੜਾ ਬੇੜਾ ਹੈ ਇਹ ਵੀ ਪ੍ਰਮਾਤਮਾ ਦੇ ਹੱਥ ਹੈ। ਹਮ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਪ੍ਰਮਾਤਮਾ ਨੂੰ ਗੁਰਬਾਣੀ ਵਿੱਚ ਪਿਓ ਕਿਹਾ ਹੈ ਨਾ, ਪਿਤਾ ਕਿਹਾ ਹੈ। ਸਾਡਾ ਬੇੜਾ ਪ੍ਰਮਾਤਮਾ ਦੇ ਹੱਥ 'ਚ ਹੈ, ਪਰ ਅਸੀਂ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਆਪ ਕਰਤੇ ਬਣ ਜਾਂਦੇ ਹਾਂ। ਇਸ ਬੇੜੇ ਨੂੰ ਆਪ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਸੋਚਦੇ ਹਾਂ ਵੀ ਮੈਂ ਕਿਨਾਰੇ ਲਾਵਾਂਗਾ, ਮੈਂ ਚਲਾਵਾਂਗਾ, ਪਰ ਇਹ ਸਾਡਾ ਵਹਿਮ ਹੈ। ਬੇੜਾ ਪ੍ਰਮਾਤਮਾ ਦੇ ਹੱਥ 'ਚ ਹੈ। ਜਿੱਦਣ ਉਹਦੇ ਤੇ ਛੱਡ ਦਿਓਗੇ ਨਾ, ਉਦਣ ਬੇੜਾ ਕਿਨਾਰੇ ਵੀ ਲੱਗ ਜਾਏਗਾ, ਸਾਰੇ ਫਿਕਰ ਵੀ ਖਤਮ ਹੋ ਜਾਣਗੇ, ਸਾਰੀਆਂ ਚਿੰਤਾਵਾਂ ਵੀ ਖਤਮ ਹੋ ਜਾਣਗੀਆਂ। ਜਿੱਦਣ ਅੰਦਰੋਂ ਕਹਿ ਦਿਓਗੇ ਨਾ ਜੇ ਹਾਰ ਹੁੰਦੀ ਹੈ ਤੇ ਤਾਂ ਵੀ ਉਹਦੇ 'ਚ ਮੇਰਾ ਭਲਾ ਹੈ, ਜੇ ਜਿੱਤ ਹੁੰਦੀ ਹੈ ਤੇ ਤਾਂ ਵੀ ਉਸ ਪ੍ਰਮਾਤਮਾ ਦੀ ਮਰਜ਼ੀ ਹੈ। ਜਿੱਦਣ ਹਾਰ ਤੇ ਜਿੱਤ ਤੋਂ ਉੱਪਰ ਉੱਠ ਜਾਓਗੇ ਨਾ, ਬਸ ਮੈਂ ਮਿਹਨਤ ਕਰਨੀ ਹੈ, ਮੈਂ ਕੋਸ਼ਿਸ਼ ਕਰਨੀ ਹੈ, ਜਿਹੜੀ ਪ੍ਰਮਾਤਮਾ ਨੇ ਜ਼ਿੰਮੇਵਾਰੀ ਲਾਈ ਹੈ, ਉਹਨੇ ਹੱਥ ਪੈਰ ਦਿੱਤੇ ਨੇ ਕਿਰਤ ਕਰਨ ਵਾਸਤੇ, ਮੈਂ ਕਿਰਤ ਕਰਨੀ ਹੈ। ਮੈਂ ਬੀਜ ਬੀਜਣਾ ਪਰ ਫਲ ਲਾਉਣਾ ਉਸ ਪ੍ਰਮਾਤਮਾ ਨੇ ਹੈ। ਫਲ ਦਾ ਕੋਈ ਫਿਕਰ ਨਹੀਂ, ਹਾਰ ਜਿੱਤ ਦਾ ਕੋਈ ਫਿਕਰ ਨਹੀਂ, ਮੰਜ਼ਿਲ ਤੇ ਕਦੋਂ ਪਹੁੰਚਾਂਗਾ, ਕਿਵੇਂ ਪਹੁੰਚਾਂਗਾ, ਮੰਜ਼ਿਲ ਕਿਵੇਂ ਦੀ ਹੋਏਗੀ, ਇਸ ਗੱਲ ਦਾ ਕੋਈ ਫਿਕਰ ਨਹੀਂ। ਇਹ ਪ੍ਰਮਾਤਮਾ ਜਾਣੇ, ਕਿਉਂਕਿ ਉਹਦੇ ਤੇ ਭਰੋਸਾ ਹੈ, ਉਹ ਜੋ ਕਰੇਗਾ ਠੀਕ ਕਰੇਗਾ। ਜੇ ਉਹ ਜਿੱਤ ਦਿੰਦਾ ਤਾਂ ਵੀ ਉਹਦਾ ਸ਼ੁਕਰ, ਜੇ ਉਹ ਹਾਰ ਦਿੰਦਾ ਤੇ ਤਾਂ ਵੀ ਉਹਦਾ ਸ਼ੁਕਰ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ ਕਿ ਜਦੋਂ ਪ੍ਰਮਾਤਮਾ ਤੇ ਵਿਸ਼ਵਾਸ ਕਰਨ ਲੱਗ ਜਾਈਏ ਨਾ, ਫਿਰ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਅੱਗੇ ਮਹਾਰਾਜ ਫਰਮਾਉਂਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਹੇ ਮੇਰੇ ਮਾਧੋ ਜੀ, ਜਿਹੜਾ ਗੁਰੂ ਦੀ ਸੰਗਤ ਵਿੱਚ ਮਿਲ ਗਿਆ ਨਾ, ਉਹ ਤਰ ਗਿਆ। ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਪਰਮ ਪਦਵੀ ਮਿਲਦੀ ਹੈ, ਜਿੱਥੇ ਸਾਰੀਆਂ ਚਿੰਤਾਵਾਂ ਦੁੱਖ ਖਤਮ ਹੋ ਜਾਂਦੇ ਨੇ। ਫਿਰ ਅੰਦਰੋਂ ਬੰਦਾ ਸੁੱਕੇ ਰੁੱਖ ਵਾਂਗ ਹੈ ਨਾ ਜਿਹੜਾ, ਉਹ ਵੀ ਹਰਾ ਭਰਾ ਹੋ ਜਾਂਦਾ ਹੈ। ਔਰ ਸੱਚਮੁੱਚ ਬੰਦਾ ਚਿੰਤਾਵਾਂ 'ਚ ਪੈ ਕੇ, ਦੁੱਖਾਂ 'ਚ ਪੈ ਕੇ, ਮੁਸ਼ਕਲਾਂ 'ਚ ਪੈ ਕੇ, ਟੈਨਸ਼ਨਾਂ 'ਚ ਪੈ ਕੇ ਅੰਦਰੋਂ ਐਵੇਂ ਸੁੱਕ ਜਾਂਦਾ ਜਿਵੇਂ ਸੁੱਕਾ ਰੁੱਖ ਹੁੰਦਾ। ਸੁੱਕੇ ਰੁੱਖ ਤੇ ਕੋਈ ਪੰਛੀ ਬਹਿਣਾ ਪਸੰਦ ਨਹੀਂ ਕਰਦਾ, ਸੁੱਕੇ ਰੁੱਖ ਥੱਲੇ ਕੋਈ ਸਾਧ ਸੰਗਤ ਜੀ ਯਾਤਰੀ ਬਹਿਣਾ ਵੀ ਪਸੰਦ ਨਹੀਂ ਕਰਦਾ। ਜਿਹੜਾ ਸੁੱਕਾ ਰੁੱਖ ਹੁੰਦਾ ਹੈ, ਉਹਦੇ ਕੋਲ ਨਾ ਕੋਈ ਪੰਛੀ ਆਉਂਦਾ, ਨਾ ਕੋਈ ਯਾਤਰੀ ਖੜਦਾ, ਕਿਉਂਕਿ ਉਹਦੇ ਕੋਲ ਛਾਂ ਹੀ ਨਹੀਂ ਹੁੰਦੀ, ਉਹ ਕਿਸੇ ਨੂੰ ਠੰਡਕ ਨਹੀਂ ਦੇ ਸਕਦਾ। ਇਸ ਕਰਕੇ ਜਿਹੜਾ ਬੰਦਾ ਅੰਦਰੋਂ ਸੁੱਕਿਆ ਹੋਇਆ ਹੈ,
ਮਹਾਰਾਜ ਫਰਮਾਉਂਦੇ ਨੇ, ਜੇ ਉਹ ਸੰਗਤ ਵਿੱਚ ਆਉਣ ਲੱਗ ਪਏ, ਗੁਰਬਾਣੀ ਨਾਲ ਜੁੜ ਜਾਏ, ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਏ, ਉਹ ਅੰਦਰੋਂ ਹਰਿਆ ਭਰਿਆ ਹੋ ਜਾਂਦਾ ਹੈ। ਉਹਨੂੰ ਇਸ ਤਰ੍ਹਾਂ ਦੀ ਪਦਵੀ ਮਿਲ ਜਾਂਦੀ ਹੈ ਜਿੱਥੇ ਕੋਈ ਦੁੱਖ, ਕੋਈ ਸੰਤਾਪ, ਕੋਈ ਚਿੰਤਾ ਕੁਛ ਵੀ ਨਹੀਂ ਵਿਗਾੜ ਸਕਦੀ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫੁਰਮਾਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਜਦੋਂ ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ, ਮਨ ਦੀ ਅਵਸਥਾ ਇੰਨੀ ਉੱਚੀ ਹੋ ਗਈ, ਹੁਣ ਦੁੱਖ ਸੁੱਖ ਤੋਂ ਵੀ ਉੱਪਰ ਉੱਠ ਗਏ। ਹੁਣ ਸੁੱਖ ਦੇ ਵਿੱਚ ਕੋਈ ਹੰਕਾਰ ਨਹੀਂ ਤੇ ਦੁੱਖ ਦੇ ਵਿੱਚ ਕੋਈ ਸ਼ਿਕਾਇਤ ਨਹੀਂ, ਕੋਈ ਸ਼ਿਕਵਾ ਨਹੀਂ। ਇਹਨੂੰ ਮਹਾਰਾਜ ਜੀ ਨੇ ਪਰਮ ਪਦ ਦਾ ਨਾਮ ਦਿੱਤਾ ਹੈ। ਅੱਗੇ ਫਰਮਾਉਂਦੇ ਨੇ, ਜਨਨ ਪਿਤਾ ਲੋਕ ਸੁਤ ਬਨਿਤਾ, ਕੋਏ ਨ ਕਿਸ ਕੀ ਧਰਿਆ, ਸਿਰ ਸਿਰ ਰਿਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਜਿੰਨੀਆਂ ਵੀ ਚਿੰਤਾਵਾਂ ਨੇ, ਜਿੰਨੀਆਂ ਵੀ ਟੈਨਸ਼ਨਾਂ ਨੇ, ਜਿੰਨੇ ਵੀ ਫਿਕਰ ਨੇ, ਉਹ ਡਰ ਚੋਂ ਪੈਦਾ ਹੁੰਦੇ ਨੇ। ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ ਕਿ ਮਨਾ ਕਾਹਦਾ ਫਿਕਰ ਕਰਦਾ, ਕਾਹਦਾ ਡਰ ਮੰਨਦਾ, ਕਾਹੇ ਮਨ ਭਉ ਕਰਿਆ। ਕਾਹਦਾ ਫਿਕਰ ਕਰਦਾ ਹੈ? ਜਨਨ, ਜਨਨ ਦਾ ਭਾਵ ਹੈ ਜੀ ਮਾਂ। ਜਨਨ ਪਿਤਾ ਲੋਕ ਸੁਤ ਬਨਿਤਾ। ਜਨਨ ਦਾ ਭਾਵ ਹੈ ਮਾਂ, ਅੱਗੇ ਪਿਤਾ, ਫਿਰ ਲੋਕ। ਸੁਤ ਦਾ ਭਾਵ ਹੈ ਜੀ ਪੁੱਤਰ, ਬਨਤਾ ਦਾ ਭਾਵ ਹੈ ਇਸਤਰੀ। ਅਸੀਂ ਕਈ ਵਾਰੀ ਸੋਚਦੇ ਹਾਂ ਨਾ ਬਈ, ਮੰਨ ਲਓ ਅਸੀਂ ਕਿਸੇ ਲਈ ਕਮਾਉਂਦੇ ਆ, ਪਰਿਵਾਰ ਲਈ ਕਮਾਉਂਦੇ ਆ, ਬੱਚਿਆਂ ਲਈ ਕਮਾਉਂਦੇ ਆ, ਜਾਂ ਸਾਡੇ ਲਈ ਕੋਈ ਕਰਦਾ ਹੈ, ਪਿਤਾ ਕਰਦਾ ਹੈ, ਮਾਂ ਕਰਦੀ ਹੈ, ਪਰਿਵਾਰ ਕਰਦਾ ਹੈ। ਮਹਾਰਾਜ ਫਰਮਾਉਂਦੇ ਨੇ, ਜਨਨ ਪਿਤਾ ਲੋਕ ਸੁਤ ਬਨਤਾ, ਕੋਏ ਨਾ ਕਿਸ ਕੀ ਧਰਿਆ। ਜਿਹੜਾ ਰਿਜ਼ਕ ਹੈ ਨਾ, ਇਹ ਹਰ ਬੰਦਾ ਆਪਣੇ ਕਰਮਾਂ ਦਾ ਲੈ ਕੇ ਆਉਂਦਾ ਹੈ। ਮਹਾਰਾਜ ਫਰਮਾਉਂਦੇ ਨੇ, ਜਨਨ ਮਾਂ ਪਿਓ, ਲੋਕ, ਪੁੱਤਰ, ਧੀ, ਘਰਵਾਲੀ, ਘਰਵਾਲਾ, ਕੋਈ ਕਿਸੇ ਲਈ ਰਿਜ਼ਕ ਦਾ ਪ੍ਰਬੰਧ ਨਹੀਂ ਕਰਦਾ। ਗੁਰੂ ਸਾਹਿਬ ਜੀ ਇਹ ਭੁਲੇਖਾ ਕੱਢਦੇ ਨੇ ਸਾਡੇ ਮਨ ਦਾ। ਅਸੀਂ ਸੋਚਦੇ ਹਾਂ ਨਾ ਵੀ ਅਸੀਂ ਕਿਸੇ ਲਈ ਕੁਝ ਕਰਦੇ ਹਾਂ। ਨਹੀਂ ਨਹੀਂ, ਜਦੋਂ ਅਸੀਂ ਨਹੀਂ ਸੀ ਉਦੋਂ ਵੀ ਤੇ ਦੁਨੀਆ ਚੱਲ ਹੀ ਰਹੀ ਸੀ ਨਾ। ਜਦੋਂ ਅਸੀਂ ਨਹੀਂ ਹੋਵਾਂਗੇ ਉਦੋਂ ਵੀ ਦੁਨੀਆ ਚੱਲ ਰਹੀ ਹੋਵੇਗੀ। ਇਸ ਕਰਕੇ ਹਰ ਮਨੁੱਖ ਆਪੋ ਆਪਣੇ ਕਰਮਾਂ ਦਾ ਲੈ ਕੇ ਆਉਂਦਾ ਹੈ। ਜਦੋਂ ਵਾਹਿਗੁਰੂ ਕਿਸੇ ਜੀਵ ਨੂੰ ਧਰਤੀ ਤੇ ਭੇਜਦਾ ਨਾ, ਉਹਦੇ ਭੋਜਨ ਦਾ ਪ੍ਰਬੰਧ ਪਹਿਲਾਂ ਹੀ ਕਰ ਦਿੰਦਾ, ਉਹਦੇ ਰਿਜ਼ਕ ਦਾ ਪ੍ਰਬੰਧ ਉਹ ਪਹਿਲਾਂ ਹੀ ਕਰ ਦਿੰਦਾ। ਇਹ ਸਾਡੇ ਮਨ ਦੇ ਵਹਿਮ ਨੇ ਵੀ ਅਸੀਂ ਕਿਸੇ ਲਈ ਕੁਝ ਕਰਦੇ ਹਾਂ ਜਾਂ ਸਾਡੇ ਲਈ ਕੋਈ ਕੁਝ ਕਰਦਾ ਹੈ। ਇਹ ਤੇ ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਇਹ ਤੇ ਸੰਜੋਗ ਵਿਜੋਗ ਕਰਕੇ ਜਿਹੜੇ ਜਿਹੜੇ ਜੀਵਾਂ ਨਾਲ ਅਸੀਂ ਰਹਿਣਾ, ਜਿਨ੍ਹਾਂ ਨਾਲ ਮਿਲਣਾ, ਜਿਨ੍ਹਾਂ ਨਾਲ ਸਾਡੀਆਂ ਰਿਸ਼ਤੇਦਾਰੀਆਂ ਬੰਨੀਆਂ ਨੇ, ਉਹਨਾਂ ਜੀਵਾਂ ਨਾਲ ਸਾਡੇ ਅੱਗੋਂ ਸੰਬੰਧ ਜੁੜਦੇ ਜਾਂਦੇ ਨੇ। ਪਰ ਕੋਈ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਕੋਈ ਕਿਸੇ ਲਈ ਕੁਝ ਨਹੀਂ ਕਰ ਸਕਦਾ। ਸਭ ਕੁਝ ਵਾਹਿਗੁਰੂ ਆਪ ਕਰਨ ਵਾਲਾ ਹੈ ਔਰ ਉਹ ਆਪ ਹੀ ਪ੍ਰਬੰਧ ਕਰਦਾ ਹੈ। ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ। ਮਹਾਰਾਜ ਕਹਿੰਦੇ ਕੱਲੇ ਕੱਲੇ ਲਈ ਉਹ ਭੋਜਨ ਦਾ ਪ੍ਰਬੰਧ ਕਰਦਾ ਹੈ। ਕਾਹੇ ਮਨ ਭਉ ਕਰਿਆ, ਇਹ ਮਨਾ ਕਾਹਦਾ ਫਿਕਰ ਕਰਦਾ, ਕਾਹਦਾ ਡਰ ਮੰਨਦਾ, ਕਾਹਦੀ ਚਿੰਤਾ ਕਰਦਾ। ਫਿਰ ਮਹਾਰਾਜ ਇੱਕ ਨਾ ਅੱਗੇ ਹੋਰ ਬੜੇ ਕਮਾਲ ਦੀ ਉਦਾਹਰਣ ਦਿੰਦੇ ਨੇ। ਊਡੇ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਇਹ ਉਦਾਹਰਨ ਵੀ ਮਹਾਰਾਜ ਜੀ ਨੇ ਸਾਡੀ ਚਿੰਤਾ ਨੂੰ ਘੱਟ ਕਰਨ ਵਾਸਤੇ ਦਿੱਤੀ ਹੈ, ਸਾਡੇ ਫਿਕਰ ਨੂੰ, ਸਾਡੇ ਡਰ ਨੂੰ ਘਟਾਉਣ ਵਾਸਤੇ ਦਿੱਤੀ ਹੈ। ਮਹਾਰਾਜ ਨੇ ਇੱਥੇ ਕੂੰਜਾਂ ਦਾ ਜ਼ਿਕਰ ਕਰਦੇ ਨੇ। ਊਡੇ ਊਡ ਆਵੈ ਸੈ ਕੋਸਾਂ। ਇੱਕ ਨਾ ਕੂੰਜ ਨਾਮ ਦਾ ਪੰਛੀ ਹੈ, ਜਿਹਨੂੰ ਵੈਸੇ ਅੱਜ ਕਿਹਾ ਜਾਂਦਾ ਡੈਮੋਜ਼ਿਲ ਕਰੇਨ। ਇਹ ਪੰਛੀ ਨਾ ਦੂਜੇ ਦੇਸ਼ਾਂ 'ਚੋਂ ਆਉਂਦਾ ਸਾਡੇ ਦੇਸ਼ ਵਿੱਚ। ਇਹ ਸਾਈਬੇਰੀਆ, ਰਸ਼ੀਆ, ਤਿੱਬਤ ਜਾਂ ਯੂਰਪ ਦੀਆਂ ਕਈ ਕੰਟਰੀਆਂ 'ਚੋਂ ਨਾ ਮਤਲਬ ਭਾਰਤ ਵਿੱਚ ਆਉਂਦਾ। ਰਾਜਸਥਾਨ ਦੀਆਂ ਬਹੁਤ ਸਾਰੀਆਂ ਝੀਲਾਂ ਨੇ, ਪੰਜਾਬ ਦੀਆਂ ਝੀਲਾਂ ਨੇ, ਹਰਿਆਣੇ 'ਚ ਵੀ ਇਹ ਪੰਛੀ ਆਉਂਦਾ ਹੈ। ਗੁਰੂ ਸਾਹਿਬ ਦੇ ਟਾਈਮ ਵੀ ਇਹ ਪੰਛੀ ਆਉਂਦਾ ਸੀ।
ਇਹ ਪੰਛੀ ਕਿਉਂ ਆਉਂਦਾ ਜੀ? ਕਿਉਂਕਿ ਜਦੋਂ ਉਹਨਾਂ ਦੇਸ਼ਾਂ 'ਚ ਠੰਡ ਪੈ ਜਾਂਦੀ ਹੈ ਨਾ, ਮੰਨ ਲਓ ਬਹੁਤ ਜ਼ਿਆਦਾ ਬਰਫ਼ ਪੈ ਜਾਂਦੀ ਹੈ, ਜਿਵੇਂ ਰਸ਼ੀਆ 'ਚ ਪੈ ਗਈ ਬਰਫ਼, ਤੇ ਉਸ ਤੋਂ ਬਾਅਦ ਮੰਗੋਲੀਆ, ਤਿੱਬਤ ਵਿੱਚ ਬਰਫ਼ ਪੈ ਜਾਂਦੀ ਹੈ, ਤੇ ਉੱਡ ਕੇ ਇੱਧਰ ਗਰਮ, ਜਿੱਧਰ ਥੋੜੀ ਬਰਫ਼ ਘੱਟ ਪੈਂਦੀ ਹੈ, ਮੌਸਮ ਸਹੀ ਹੁੰਦਾ ਹੈ, ਉੱਥੇ ਪੰਛੀ ਉੱਡ ਕੇ ਆ ਜਾਂਦਾ ਹੈ। ਇਹ ਪੰਛੀ ਅਕਤੂਬਰ 'ਚ ਆਉਣਾ ਸ਼ੁਰੂ ਕਰਦਾ ਹੈ ਔਰ ਫਰਵਰੀ ਮਾਰਚ ਤੱਕ ਇਹ ਰਹਿੰਦਾ ਹੈ। ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਪੰਛੀ ਅੱਜ ਵੀ ਆਉਂਦਾ ਹੈ। ਇਹ ਪੰਛੀ ਕਹਿੰਦੇ ਇਹਦੀ ਜਿਹੜੀ ਉਡਾਨ ਹੈ ਨਾ, ਸਭ ਤੋਂ ਉੱਚੀ ਉਡਾਨ ਹੈ। ਜਿੰਨੇ ਵੀ ਪੰਛੀ ਨੇ ਇਸ ਧਰਤੀ ਤੇ, ਸਾਰੇ ਪੰਛੀਆਂ ਨਾਲੋਂ ਉੱਚੀ ਉਡਾਨ ਕੂੰਜ ਦੀ ਉਡਾਨ ਹੈ। 30,000 ਫੁੱਟ ਤੱਕ ਉੱਚਾ ਉੱਡਦਾ ਹੈ ਜ਼ਮੀਨ ਤੋਂ। ਕਿਉਂ ਉੱਡਦਾ ਹੈ? ਕਿਉਂਕਿ ਜਦੋਂ ਇੱਧਰ ਆਉਂਦਾ, ਰਾਹ ਵਿੱਚ ਹਿਮਾਲਿਆ ਪਰਬਤ ਵੀ ਹੈ, ਪਹਾੜ ਬੜੇ ਉੱਚੇ ਉੱਚੇ ਨੇ, ਫਿਰ ਇਹਨੂੰ ਉਹਨਾਂ ਉੱਚੇ ਪਹਾੜਾਂ ਤੋਂ ਉੱਡ ਕੇ ਆਉਣਾ ਪੈਂਦਾ, ਇਸ ਕਰਕੇ ਇਹਦੀ ਉਡਾਨ ਬੜੀ ਉੱਚੀ ਹੁੰਦੀ ਹੈ। ਇਹਦੇ ਤੇ ਨਾ ਬਹੁਤ ਸਾਰੀਆਂ ਖੋਜਾਂ ਵੀ ਹੋਈਆਂ ਨੇ, ਇਹਦੇ ਤੇ ਮਤਲਬ GPS ਟੈਗ ਲਾ ਕੇ ਵੀ ਕਿੱਥੋਂ ਆਉਂਦਾ ਹੈ, ਕਿੱਥੇ ਰਹਿੰਦਾ। ਕਮਾਲ ਦੀ ਗੱਲ ਹੈ ਵੀ ਪੰਛੀਆਂ 'ਚ ਵੀ ਪ੍ਰਮਾਤਮਾ ਨੇ ਕਿੱਡੀ ਡੂੰਘੀ ਸਮਝ ਪਾਈ ਹੈ। ਮੰਨ ਲਓ ਜੇ ਇੱਕ ਸਾਲ ਇੱਕ ਜਗ੍ਹਾ ਤੇ ਆਇਆ ਨਾ, ਅਗਲੇ ਸਾਲ ਵੀ ਉੱਥੇ ਹੀ ਆਏਗਾ। ਫਿਰ ਜਿੱਥੋਂ ਆਇਆ 4-5 ਮਹੀਨਿਆਂ ਬਾਅਦ ਵਾਪਸ ਵੀ ਉੱਥੇ ਹੀ ਪਹੁੰਚ ਜਾਂਦਾ। ਹੁਣ ਮੰਨ ਲਓ ਉਹਨੂੰ ਕਿਵੇਂ ਉਹ ਟਿਕਾਣੇ ਦਾ ਪਤਾ ਰਹਿੰਦਾ, ਆਕਾਸ਼ ਵਿੱਚ ਉੱਡਦਾ, ਤੇ ਉਹਨੂੰ ਇੰਨੀ ਸਮਝ ਹੁੰਦੀ ਹੈ ਵੀ ਮੈਂ ਇੱਥੋਂ ਆਇਆ ਸੀ, ਇਹ ਮੇਰਾ ਇਲਾਕਾ ਹੈ, ਇਹ ਮੇਰਾ ਘਰ ਹੈ, ਇਹ ਮੇਰਾ ਟਿਕਾਣਾ ਹੈ। ਜਿੱਥੋਂ ਆਉਂਦਾ ਉੱਥੇ ਵਾਪਸ ਪਹੁੰਚ ਜਾਂਦਾ, ਤੇ ਜਿੱਥੇ ਰਹਿ ਕੇ ਜਾਂਦਾ ਅਗਲੇ ਸਾਲ ਵੀ ਉੱਥੇ ਹੀ ਆਉਂਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਕੂੰਜਾਂ ਵੱਲ ਕਦੇ ਧਿਆਨ ਦਈ, ਜਿਹੜੀਆਂ ਆਪਣੇ ਬੱਚਿਆਂ ਨੂੰ ਪਿੱਛੇ ਛੱਡ ਕੇ, ਦੂਜੇ ਦੇਸ਼ ਵਿੱਚ ਛੱਡ ਕੇ ਇਸ ਦੇਸ਼ ਵਿੱਚ ਆ ਜਾਂਦੀਆਂ ਨੇ ਉੱਡ ਕੇ। ਊਡੇ ਊਡ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ, ਕਈ ਕਈ ਸੌ ਕੋਹ ਦਾ ਸਫ਼ਰ ਕਰਕੇ। ਹਜ਼ਾਰਾਂ ਕਿਲੋਮੀਟਰ ਦੀ ਯਾਤਰਾ ਹੁੰਦੀ ਹੈ ਇਹਦੀ, 1,000 ਤੋਂ 5,000 ਕਿਲੋਮੀਟਰ ਤੱਕ ਦਾ ਇਹ ਸਫ਼ਰ ਕਰਦਾ ਇਹ ਪੰਛੀ ਜਿਹੜਾ, ਤੇ ਪਿੱਛੇ ਆਪਣੇ ਬੱਚੇ ਛੱਡ ਆਉਂਦਾ ਹੈ। ਮਹਾਰਾਜ ਕਹਿੰਦੇ ਉਹਦੇ ਬੱਚਿਆਂ ਦਾ ਕੌਣ ਪ੍ਰਬੰਧ ਕਰਦਾ? ਸਿਰ ਤਿੰਨ ਕਵਣ ਖਲਾਵੈ ਕਵਣ ਚੁਗਾਵੈ, ਉਹਨਾਂ ਨੂੰ ਦਾਣਾ ਕੌਣ ਦਿੰਦਾ? ਉਹਨਾਂ ਦੀ ਰੋਜੀ ਦਾ ਪ੍ਰਬੰਧ ਕੌਣ ਕਰਦਾ? ਕਿਉਂਕਿ ਇਹ ਪੰਛੀ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਹਜ਼ਾਰਾਂ ਕਿਲੋਮੀਟਰ ਦੂਰ ਦੂਜੇ ਦੇਸ਼ ਵਿੱਚ ਆ ਗਿਆ, ਪਰ ਉਹ ਆਪਣੇ ਮਨ ਵਿੱਚ ਨਾ ਯਾਦ ਕਰਦਾ ਰਹਿੰਦਾ, ਫਿਕਰ ਕਰਦਾ ਰਹਿੰਦਾ ਵੀ ਮੇਰੇ ਬੱਚਿਆਂ ਦੀ ਸੰਭਾਲ ਕਿਵੇਂ ਹੋਏਗੀ। ਮਹਾਰਾਜ ਫਰਮਾਉਂਦੇ ਨੇ, ਮਨ ਮਹਿ ਸਿਮਰਨ ਕਰਿਆ, ਉਹਦੀ ਯਾਦ ਕਰਕੇ, ਉਹ ਉਸ ਨੂੰ ਬੱਚਿਆਂ ਨੂੰ ਯਾਦ ਕਰਨ ਕਰਕੇ, ਪ੍ਰਮਾਤਮਾ ਨੂੰ ਯਾਦ ਕਰਨ ਕਰਕੇ ਵਾਹਿਗੁਰੂ ਉਹਦੇ ਬੱਚਿਆਂ ਦਾ ਪ੍ਰਬੰਧ ਕਰਦਾ ਹੈ। ਉਹਨਾਂ ਦੇ ਅੰਨ ਦਾਣੇ ਦਾ ਪ੍ਰਬੰਧ ਪ੍ਰਮਾਤਮਾ ਆਪ ਕਰਦਾ। ਤਿਨ ਕਵਣ ਖਲਾਵੈ ਕਵਣ ਚਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ 10 ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾ ਵਰਿਆ। ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ, ਸਾਰੇ ਖਜ਼ਾਨੇ 10 ਅਸ਼ਟ 18 ਸਿੱਧੀਆਂ ਪ੍ਰਮਾਤਮਾ ਦੇ ਹੱਥ ਤੇ ਨੇ। ਉਹਨੂੰ ਕਿਸੇ ਖਜ਼ਾਨੇ ਦੀ ਕੋਈ ਥੋੜ ਨਹੀਂ, ਕਿਸੇ ਵਸਤੂ ਦੀ ਕੋਈ ਥੋੜ ਨਹੀਂ, ਸਭ ਕੁਝ ਉਹਦੇ ਹੱਥ 'ਚ ਹੈ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਹੇ ਵਾਹਿਗੁਰੂ, ਤੇਰੇ ਤੋਂ ਕੁਰਬਾਨ ਜਾਈਏ, ਸਦਕੇ ਜਾਈਏ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਸਾਨੂੰ ਤੇ ਕੱਲਾ ਆਪਣੇ ਪਰਿਵਾਰ ਦਾ ਹੀ ਫਿਕਰ ਹੁੰਦਾ ਹੈ, ਆਪਣੇ ਘਰ ਦਾ ਹੀ ਫਿਕਰ ਹੁੰਦਾ ਹੈ। ਉਹ ਵਾਹਿਗੁਰੂ ਜਿਹਨੂੰ ਪੂਰੇ ਬ੍ਰਹਿਮੰਡ ਦਾ ਫਿਕਰ ਹੈ, ਉਹਨੂੰ ਧਰਤੀ ਤੇ ਰਹਿੰਦੇ ਜੀਵਾਂ ਦਾ ਵੀ ਫਿਕਰ ਹੈ, ਉਹਨੂੰ ਕਿਸੇ ਰੁੱਖ ਤੇ ਆਲਣੇ 'ਚ ਰਹਿੰਦੀ ਛੋਟੀ ਜਿਹੀ ਚਿੜੀ ਦਾ ਵੀ ਫਿਕਰ ਹੈ, ਉਹਨੂੰ ਮਿੱਟੀ ਵਿੱਚ ਰੇਂਗ ਰਹੀ ਇੱਕ ਛੋਟੀ ਜਿਹੀ ਕੀੜੀ ਦੇ ਭੋਜਨ ਦਾ ਵੀ ਫਿਕਰ ਹੈ, ਉਹਨੂੰ ਵੱਡੇ ਤੋਂ ਵੱਡੇ ਹਾਥੀ ਦੇ ਭੋਜਨ ਦਾ ਵੀ ਫਿਕਰ ਹੈ, ਉਹਨੂੰ ਸਮੁੰਦਰ ਦੇ ਵਿੱਚ ਹਜ਼ਾਰਾਂ ਫੁੱਟ ਦੀ ਡੂੰਘਾਈ 'ਚ ਪੱਥਰਾਂ 'ਚ ਰਹਿੰਦੇ ਛੋਟੇ ਛੋਟੇ ਜੀਵਾਂ ਦਾ ਵੀ ਫਿਕਰ ਹੈ। ਸੋ ਸਭ ਦੀ ਰੋਜੀ ਦਾ ਪ੍ਰਬੰਧ ਉਹ ਆਪ ਪ੍ਰਮਾਤਮਾ ਆਪ ਹੀ ਕਰਦਾ ਹੈ। ਸਾਡੀ ਜਿਹੜੀ ਚਿੰਤਾ ਹੁੰਦੀ ਹੈ ਉਹ ਵਿੱਚ ਰੁਕਾਵਟ ਬਣ ਜਾਂਦੀ ਹੈ, ਤੇ ਜੇ ਅਸੀਂ ਇਹਨੂੰ ਸਾਈਡ ਤੇ ਕਰ ਦਈਏ, ਵਾਹਿਗੁਰੂ ਤੇ ਹੀ ਭਰੋਸਾ ਟਿਕਾ ਲਈਏ ਵੀ ਜੋ ਕਰਨਾ ਤੁਸੀਂ ਕਰਨਾ, ਤੇ ਜੋ ਤੁਸੀਂ ਕਰੋਗੇ ਠੀਕ ਹੋਏਗਾ, ਉਹੀ ਵਧੀਆ ਹੋਏਗਾ, ਉਹ ਕਾਰਜ ਓਨਾ ਵਧੀਆ ਹੋਏਗਾ। ਇਸ ਕਰਕੇ ਚਿੰਤਾਵਾਂ ਨੂੰ ਘਟਾਉਣ ਦਾ ਜਿਹੜਾ ਤਰੀਕਾ ਹੈ,
ਫਿਕਰ ਦੀਆਂ ਪੰਡਾਂ ਨੂੰ ਜਿਹੜਾ ਲਾਉਣ ਦਾ ਤਰੀਕਾ ਗੁਰੂ ਸਾਹਿਬ ਜੀ ਨੇ ਦੱਸਿਆ ਉਹ ਇਹੀ ਹੈ ਕਿ ਵਾਹਿਗੁਰੂ ਤੇ ਵਿਸ਼ਵਾਸ, ਆਪਣਾ ਕਰਤਾ ਭਾਵ ਛੱਡ ਕੇ ਵੀ ਮੈਂ ਕੁਛ ਕਰਦਾ, ਮੇਰੇ ਕਰਕੇ ਕੁਛ ਹੁੰਦਾ ਹੈ ਜਾਂ ਮੈਂ ਕੁਛ ਕਰ ਰਿਹਾ, ਇਹਨੂੰ ਲਾ ਦੇਣਾ ਚਾਹੀਦਾ, ਇਹਨੂੰ ਸਾਈਡ ਤੇ ਕਰ ਦੇਣਾ ਚਾਹੀਦਾ। ਬਸ ਇਹ ਸੋਚਣਾ ਚਾਹੀਦਾ ਵੀ ਮੈਂ ਤੇ ਇੱਕ ਜਰੀਆ, ਕਰਾਉਂਦਾ ਪ੍ਰਮਾਤਮਾ ਹੀ ਹੈ। ਜੇ ਮੇਰੇ ਅੰਦਰ ਇੱਕ ਚੰਗਾ ਫੁਰਨਾ ਵੀ ਪੈਦਾ ਹੁੰਦਾ ਤੇ ਉਹ ਵੀ ਪ੍ਰਮਾਤਮਾ ਹੀ ਪੈਦਾ ਕਰਦਾ ਹੈ। ਜੇ ਕਿਸੇ ਚੰਗੇ ਰਾਹ ਵੱਲ ਤੋਰਦਾ ਤੇ ਉਹ ਵੀ ਪ੍ਰਮਾਤਮਾ ਹੀ ਕਰਾਉਂਦਾ ਹੈ। ਜੇ ਕਿਸੇ ਲਈ ਮੈਂ ਕੁਝ ਕਰ ਰਿਹਾ ਤੇ ਇਹ ਪ੍ਰਮਾਤਮਾ ਹੀ ਕਰਾ ਰਿਹਾ। ਜੇ ਪਰਿਵਾਰ ਲਈ ਵੀ ਮੈਂ ਕੁਝ ਕਰਦਾ ਤੇ ਇਹ ਵਾਹਿਗੁਰੂ ਆਪ ਹੀ ਕਰਾਉਂਦਾ ਹੈ। ਜਿੰਨਾ ਚਿਰ ਉਹਦੀ ਮਰਜ਼ੀ ਹੁੰਦੀ ਹੈ ਉਨਾ ਚਿਰ ਹੀ ਬੰਦਾ ਕਰਦਾ ਹੈ। ਜੇ ਉਹਦੀ ਮਰਜ਼ੀ ਨਹੀਂ ਹੁੰਦੀ ਤੇ ਫਿਰ ਦੋ ਪੈਰਾਂ ਤੇ ਉੱਠ ਕੇ ਖੜੇ ਹੋ ਕੇ ਚੱਲਣਾ ਵੀ ਔਖਾ ਹੋ ਜਾਂਦਾ ਹੈ। ਉਹਦੀ ਮਰਜ਼ੀ ਤੋਂ ਬਿਨਾਂ ਬੰਦਾ ਦੋ ਕਦਮ ਉਹਦੀ ਮਰਜ਼ੀ ਤੋਂ ਬਿਨਾਂ ਤੁਰ ਵੀ ਨਹੀਂ ਸਕਦਾ। ਇਸ ਕਰਕੇ ਉਹਦੇ ਹੁਕਮ 'ਚ ਹੀ ਹੁੰਦਾ। ਜੇ ਸਰੀਰ ਵੀ ਕੰਮ ਕਰਦਾ ਤੇ ਉਹਦੇ ਹੁਕਮ 'ਚ ਹੀ ਹੈ। ਹੁਣ ਅਸੀਂ ਆਪਣੇ ਸਰੀਰ ਵੱਲ ਹੀ ਧਿਆਨ ਮਾਰ ਲਈਏ, ਕਿੰਨਾ ਕੁਝ ਸਾਡੇ ਸਰੀਰ ਵਿੱਚ ਵਾਹਿਗੁਰੂ ਦੀ ਮਰਜ਼ੀ ਨਾਲ ਹੀ ਹੋ ਰਿਹਾ, ਕੋਈ ਉਹਦੇ ਬਾਰੇ ਅਸੀਂ ਸੋਚਦੇ ਥੋੜ੍ਹਾ ਵਾਂ। ਮੰਨ ਲਓ ਸਾਡੇ ਸਰੀਰ ਦੇ ਅੰਦਰ ਸਾਹ ਚੱਲ ਰਹੇ ਨੇ, ਕਿ ਸਾਹ ਸਾਡੇ ਸੋਚਣ ਕਰਕੇ ਚੱਲ ਰਹੇ ਨੇ ਕਿ ਅਸੀਂ ਉਹਨਾਂ ਨੂੰ ਮੈਨੂਅਲੀ ਚਲਾ ਰਹੇ ਹਾਂ? ਇਹ ਆਟੋਮੈਟਿਕ ਚੱਲ ਰਹੇ ਨੇ, ਪ੍ਰਮਾਤਮਾ ਦੀ ਮਰਜ਼ੀ ਵਿੱਚ ਚੱਲ ਰਹੇ ਨੇ। ਅਸੀਂ ਰਾਤ ਨੂੰ ਸੁੱਤੇ ਹੁੰਦੇ ਹਾਂ ਉਦੋਂ ਵੀ ਸਾਹ ਚੱਲਦੇ ਹੁੰਦੇ ਨੇ। ਜੇ ਅਸੀਂ ਚਲਾਉਂਦੇ ਹੁੰਦੇ ਤੇ ਮੰਨ ਲਓ ਬੰਦਾ ਤੇ ਕਈ ਵਾਰੀ ਭੁੱਲ ਵੀ ਜਾਂਦਾ ਹੈ, ਕਿਸੇ ਨਾਲ ਗੱਲਾਂ ਕਰਨ ਲੱਗ ਪਿਆ ਉਦੋਂ ਭੁੱਲ ਸਕਦਾ ਹੈ, ਜਾਂ ਕਿਸੇ ਖਿਆਲਾਂ 'ਚ ਡੁੱਬ ਗਿਆ ਉਦੋਂ ਸਾਹ ਲੈਣਾ ਹੀ ਭੁੱਲ ਜਾਏ ਜੇ ਬੰਦਾ ਚਲਾਉਂਦਾ ਹੋਵੇ। ਪਰਮਾਤਮਾ ਚਲਾਉਂਦਾ, ਜਿੰਨਾ ਚਿਰ ਚਲਾਉਂਦਾ ਉਨਾ ਚਿਰ ਹੀ ਚੱਲਦੇ ਨੇ। ਜਦੋਂ ਉਹਦਾ ਹੁਕਮ ਹੁੰਦਾ ਰੁਕਣ ਦਾ ਉਦੋਂ ਫਿਰ ਬੰਦਾ ਕੋਸ਼ਿਸ਼ ਜਿੰਨੀ ਮਰਜ਼ੀ ਕਰ ਲਵੇ ਸਾਹ ਚਲਾ ਨਹੀਂ ਸਕਦਾ, ਸਾਹ ਚੱਲ ਨਹੀਂ ਸਕਦੇ, ਇੱਕ ਸਾਹ ਵੀ ਨਹੀਂ ਲੈ ਸਕਦਾ ਉਹਦੀ ਮਰਜ਼ੀ ਤੋਂ ਬਿਨਾਂ। ਜੇ ਸਾਡੇ ਸਰੀਰ ਵਿੱਚ ਖੂਨ ਘੁੰਮ ਰਿਹਾ ਹੈ ਨਾੜਾਂ ਦੇ ਵਿੱਚ ਤੇ ਉਹ ਵੀ ਆਪਣੇ ਆਪ ਘੁੰਮ ਰਿਹਾ। ਕਿੰਨਾ ਕੁਝ ਸਾਡੇ ਸਰੀਰ ਵਿੱਚ ਚੱਲ ਰਿਹਾ। ਸਾਡਾ ਸਰੀਰ ਵੀ ਤਾਂ ਇੱਕ ਮਸ਼ੀਨ ਹੀ ਹੈ ਨਾ। ਇਹਦੇ ਵਿੱਚ ਕਿੰਨੇ ਛੋਟੇ ਛੋਟੇ ਪਾਰਟਸ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਸਾਹ ਚੱਲ ਰਹੇ ਨੇ, ਖੂਨ ਘੁੰਮ ਰਿਹਾ, ਉਹ ਵੀ ਆਪਣੇ ਆਪ ਘੁੰਮ ਰਿਹਾ। ਕੀ ਅਸੀਂ ਉਹਦੇ ਬਾਰੇ ਸੋਚਦੇ ਹਾਂ ਵੀ ਨਹੀਂ? ਸਾਡੇ ਸਰੀਰ ਵਿੱਚ ਜਿਹੜਾ ਖੂਨ ਹੈ ਨਾ ਉਹ ਇੱਕ ਦਿਨ ਵਿੱਚ ਪਤਾ ਨਹੀਂ ਕਿੰਨੇ ਕਿਲੋਮੀਟਰ ਦੀ ਯਾਤਰਾ ਕਰ ਲੈਂਦਾ। ਇੱਕ ਖੂਨ ਦਾ ਕਤਰਾ ਵੀ ਜੇ ਉਹਦੇ ਚੱਲਣ ਦੀ ਗੱਲ ਕਰ ਲਈਏ ਤਾਂ ਉਹ ਕਈ ਕਿਲੋਮੀਟਰ ਲੰਬੀ ਯਾਤਰਾ ਕਰ ਲੈਂਦਾ, ਤੇ ਉਹ ਵੀ ਸਾਡੀ ਕੋਸ਼ਿਸ਼ ਕਰਕੇ ਨਹੀਂ ਚੱਲਦਾ। ਜੇ ਭੋਜਨ ਛਕਦੇ ਹਾਂ ਤੇ ਪਚਦਾ ਤੇ ਇਹ ਵੀ ਉਹਦੇ ਹੁਕਮ 'ਚ ਹੈ। ਆਪਣੇ ਆਪ ਹੀ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਸਿਸਟਮ ਸਰੀਰ ਅੰਦਰ ਬਣਾਇਆ ਹੋਇਆ ਵੀ ਜਿਹੜਾ ਭੋਜਨ ਛਕਦੇ ਹਾਂ ਉਹ ਪਚ ਜਾਂਦਾ। ਤੇ ਜਿੱਦਣ ਅਸੀਂ ਬਹਿ ਕੇ ਸੋਚਣ ਲੱਗ ਪਈਏ ਵੀ ਮੈਂ ਹੁਣ ਭੋਜਨ ਛਕਿਆ, ਇਹ ਪਚ ਰਿਹਾ, ਇੰਨੇ ਘੰਟਿਆਂ 'ਚ ਪਚੇਗਾ, ਉਦਣ ਹੀ ਉਹ ਨਹੀਂ ਪਚੇਗਾ ਜਿੱਦਣ ਅਸੀਂ ਆਪਣਾ ਫਿਕਰ ਉਹਦੇ 'ਚ ਲੈ ਆਵਾਂਗੇ। ਅਸੀਂ ਰਾਤ ਨੂੰ ਨੀਂਦ ਲੈਂਦੇ ਹਾਂ, ਇਹ ਵੀ ਉਹਦੇ ਹੁਕਮ 'ਚ ਹੀ ਹੈ। ਇਹ ਵੀ ਪ੍ਰਮਾਤਮਾ ਨੇ ਇੱਕ ਸਿਸਟਮ ਬਣਾਇਆ ਵੀ ਬੰਦਾ ਦਿਨੇ ਕੰਮ ਕਰਦਾ, ਰਾਤ ਨੂੰ ਥੱਕ ਟੁੱਟ ਕੇ ਉਹ ਸੌਂ ਜਾਂਦਾ। ਤੇ ਸਾਧ ਸੰਗਤ ਤੁਸੀਂ ਕਦੇ ਸੋਚਣ ਲੱਗ ਜਿਓ ਵੀ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਂ ਰਿਹਾ। ਜਿੰਨਾ ਚਿਰ ਸੋਚਦੇ ਰਹੋਗੇ ਉਨਾ ਚਿਰ ਨੀਂਦ ਨਹੀਂ ਆਏਗੀ। ਨੀਂਦ ਕਦੋਂ ਆਉਂਦੀ? ਜਦੋਂ ਸਾਡੇ ਵਿਚਾਰ ਰੁਕ ਜਾਂਦੇ ਨੇ, ਜਦੋਂ ਵਿਚਾਰ ਸ਼ਾਂਤ ਹੋ ਜਾਂਦੇ ਨੇ। ਸੋ ਸਾਡੇ ਸਰੀਰ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਉਹ ਹੋ ਰਹੀਆਂ ਨੇ ਜਿਹੜੀਆਂ ਆਪਣੇ ਆਪ ਹੋ ਰਹੀਆਂ ਨੇ, ਜਿਹਦੇ ਲਈ ਸਾਨੂੰ ਕੋਈ ਵੱਖਰੀ ਕੋਸ਼ਿਸ਼ ਨਹੀਂ ਕਰਨੀ ਪੈਂਦੀ, ਸੋਚਣਾ ਨਹੀਂ ਪੈਂਦਾ, ਫਿਕਰ ਨਹੀਂ ਕਰਨਾ ਪੈਂਦਾ। ਇਹ ਸਿਸਟਮ ਆਟੋਮੈਟਿਕ ਚੱਲ ਰਿਹਾ। ਤੇ ਐਵੇਂ ਹੀ ਸਾਨੂੰ ਪ੍ਰਮਾਤਮਾ ਤੇ ਬਹੁਤ ਕੁਝ ਛੱਡ ਦੇਣਾ ਚਾਹੀਦਾ ਹੈ। ਆਪਣੀਆਂ ਚਿੰਤਾਵਾਂ, ਆਪਣੇ ਝੂਰੇ ਫਿਕਰ ਜਿਹੜੇ ਆ ਉਹਨਾਂ ਨੂੰ ਸਾਈਡ ਤੇ ਕਰ ਦੇਣਾ ਚਾਹੀਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸ਼ਬਦ ਵਿੱਚ ਸਾਨੂੰ ਇਹੀ ਉਪਦੇਸ਼ ਕਰਦੇ ਨੇ। ਸੋ ਇਸ ਸ਼ਬਦ ਦੀ ਵਿਚਾਰ ਨੂੰ ਸਾਨੂੰ ਆਪਣੇ ਹਿਰਦੇ 'ਚ ਵਸਾਉਣਾ ਚਾਹੀਦਾ ਹੈ, ਤਾਂ ਕਿ ਸ਼ਬਦ ਦੀ ਵਿਚਾਰ ਨਾਲ ਸਾਡੀ ਚਿੰਤਾ, ਸਾਡਾ ਫਿਕਰ, ਸਾਡੀ ਟੈਨਸ਼ਨ ਜਿਹੜੀ ਆ ਉਹ ਘੱਟ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।